सत श्री अकाल जी। कैनेडा न्यूज़ बुलेटिन देख रहे दर्शकों का स्वागत है। मैं हाँ सिमरनजीत कौर गिल। खबरों तो पहला नजर मार लेने आ मुख्य हेडलाइंस ते। ਅਲਬਰਟਾ ਸਰਕਾਰ ਨਗਰਪਾਲਿਕਾਵਾਂ ਲਈ ਰੱਖ ਰਹੀ ਹੈ ਨਵੇਂ ਸਾਧਨਾਂ ਦਾ ਪ੍ਰਸਤਾਵ। ਕਿਫਾਇਤੀ ਤੇ ਪ੍ਰਾਪਤੀਯੋਗ ਰਿਹਾਇਸ਼ਾਂ ਨੂੰ ਕੀਤਾ ਜਾਵੇਗਾ ਤੇਜ਼। ਟੋਰਾਂਟੋ ਪੁਲਿਸ ਨੇ 27 ਸਾਲਾ ਰਾਜਵਿੰਦਰ ਭੰਗੂ ਨੂੰ ਕੀਤਾ ਗ੍ਰਿਫਤਾਰ। ਪੰਜਾਬੀ ਨੌਜਵਾਨ ਤੇ ਲੱਗੇ ਜਿਨਸੀ ਸ਼ੋਸ਼ਣ ਦੇ ਦੋਸ਼। ਭਾਰਤੀ ਮੂਲ ਦੇ 36 ਸਾਲਾ ਅਰਚਿਤ ਗਰੋਵਰ ਨੂੰ ਕੀਤਾ ਗਿਆ ਗ੍ਰਿਫਤਾਰ। ਕੈਨੇਡਾ ਦੀ ਸਭ ਤੋਂ ਵੱਡੀ ਚੋਰੀ ਦੇ ਵਿੱਚ ਸ਼ਾਮਿਲ ਹੋਣ ਦੇ ਲੱਗੇ ਦੋਸ਼। ਵਿਦਿਆਰਥੀਆਂ ਲਈ ਆਉਣ ਵਾਲੇ ਸਮੇਂ 'ਚ ontario ਸਰਕਾਰ ਲਿਆ ਰਹੀ ਹੈ ਕਾਨੂੰਨ। ਵਿਦਿਆਰਥੀਆਂ ਦਾ ਡਾਟਾ ਰੱਖਿਆ ਜਾਵੇਗਾ ਸੁਰੱਖਿਅਤ। ਤੇ ਹੁਣ ਖਬਰਾਂ ਵਿਸਥਾਰ ਨਾਲ। ਅਲਬਰਟਾ ਦੀ ਸਰਕਾਰ ਨਗਰਪਾਲਿਕਾਵਾਂ ਲਈ ਨਵੇਂ ਸਾਧਨ ਦਾ ਪ੍ਰਸਤਾਵ ਕਰ ਰਹੀ ਹੈ ਜੋ ਕਿਫਾਇਤੀ ਅਤੇ ਪ੍ਰਾਪਤੀਯੋਗ ਰਿਹਾਇਸ਼ੀ ਵਿਕਾਸ ਨੂੰ ਤੇਜ਼ ਕਰਨਗੇ। ਮਿਊਨਿਸਪਲ ਅਫੇਅਰਜ਼ ਮੰਤਰੀ ਰਿਕ ਮੈਕਆਈਵਰ ਅਤੇ ਸੀਨੀਅਰ ਕਮਿਊਨਿਟੀ ਅਤੇ ਸੋਸ਼ਲ ਸਰਵਿਸਿਜ਼ ਦੇ ਮੰਤਰੀ ਜੇਸਨ ਨਿਕਸਨ ਨੇ ਮਿਊਨਿਸਪੈਲਿਟੀਆਂ ਲਈ ਹੋਰ ਘਰੇਲੂ ਨਿਰਮਾਣ ਨੂੰ ਉਤਸ਼ਾਹਿਤ ਕਰਨ ਲਈ ਨਵੇਂ ਸਾਧਨਾਂ ਦੀ ਰੂਪਰੇਖਾ ਤਿਆਰ ਕੀਤੀ। ਸੂਬੇ ਭਰ ਦੇ ਸਾਰੇ ਭਾਈਚਾਰਿਆਂ ਵਿੱਚ ਰਿਹਾਇਸ਼ ਦੀ ਸਪਲਾਈ ਵਧਾਉਣਾ ਅਲਬਰਟਾ ਦੀ ਸਰਕਾਰ ਲਈ ਇੱਕ ਪ੍ਰਮੁੱਖ ਤਰਜੀਹ ਹੈ। ਮਿਊਨਿਸਪੈਲਿਟੀਆਂ ਨੂੰ ਰਿਹਾਇਸ਼ ਦੀ ਸਮਰੱਥਾ ਨੂੰ ਹੱਲ ਕਰਨ ਲਈ ਨੀਤੀਗਤ ਵਿਕਲਪਾਂ ਦੀ ਇੱਕ ਵਿਸ਼ਾਲ ਸ਼੍ਰੇਣੀ ਦੀ ਲੋੜ ਹੁੰਦੀ ਹੈ। ਜੇਕਰ ਇਹ ਪਾਸ ਕੀਤਾ ਜਾਂਦਾ ਹੈ ਤਾਂ ਮਿਊਨਿਸਪਲ ਅਫੇਅਰਜ਼ ਸਟੈਚੂਟਸ ਅਮੈਂਡਮੈਂਟ ਐਕਟ ਬਿੱਲ 20 ਕਿਫਾਇਤੀ ਅਤੇ ਪ੍ਰਾਪਤੀਯੋਗ ਮਕਾਨਾਂ ਦੇ ਨਿਰਮਾਣ ਦਾ ਸਮਰਥਨ ਕਰਨ ਲਈ ਮਿਊਨਿਸਪਲ ਗਵਰਨਮੈਂਟ ਐਕਟ ਵਿੱਚ ਸੋਧ ਕਰੇਗਾ। ਅਲਬਰਟਾ ਵਾਸੀਆਂ ਲਈ ਹੋਰ ਕਿਫਾਇਤੀ ਰਿਹਾਇਸ਼ੀ ਵਿਕਲਪ ਬਣਾਉਣ ਦੇ ਯਤਨਾਂ ਦੇ ਹਿੱਸੇ ਵਜੋਂ ਬਿੱਲ 20 ਰਾਹੀਂ MGA ਵਿੱਚ ਪ੍ਰਸਤਾਵਿਤ ਸੋਧਾਂ ਗੈਰ ਮੁਨਾਫਾ ਸਬਸਿਡੀ ਵਾਲੇ ਕਿਫਾਇਤੀ ਮਕਾਨਾਂ ਨੂੰ ਮਿਊਨਿਸਪਲ ਅਤੇ ਐਜੂਕੇਸ਼ਨ ਪ੍ਰਾਪਰਟੀ ਟੈਕਸਾਂ ਤੋਂ ਪੂਰੀ ਤਰ੍ਹਾਂ ਛੋਟ ਦੇਵੇਗੀ। MGA ਵਿੱਚ ਬਦਲਾਅ ਹੋਰ ਹਾਊਸਿੰਗ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਨਗਰਪਾਲਿਕਾਵਾਂ ਨੂੰ ਬਹੁਤ ਸਾਲ ਰਿਹਾਇਸ਼ੀ ਜਾਇਦਾਦ ਟੈਕਸ ਛੋਟਾਂ ਦੀ ਪੇਸ਼ਕਸ਼ ਕਰਨ ਦੇ ਯੋਗ ਬਣਾਉਣਗੇ। Through Bill 20, we are updating the Municipal Government Act to fully exempt non-profit subsidized affordable housing from municipal and education property taxes. This is a blanket property tax exemption for all non-profit subsidized affordable housing in Alberta. Municipalities told me that they are interested in supporting affordable and attainable housing through taxation measures, and we will work with them so they understand which properties will qualify for this property tax exemption. We are also updating the Municipal Government Act to require municipalities to offer digital options for public hearings about planning and development. Our goal with this change is to encourage more public participation in the planning and development process at the local level, even if it's hard for some people to make the trip to wherever the public hearing is held. Having said that, we are also encouraging municipalities to make decisions in a timely manner, which is why we are restricting the ability for municipalities to hold extra public hearings that are not required by legislation. We are also proposing to limit the ability of municipalities to require non-statutory studies for building and developing permits. We recognize relevant studies can be important for effective planning and development, but sometimes municipalities require studies that are not necessary and costly and actually delay the building of the affordable housing that this province and the people in it so desperately need, and they need it now. We will work with municipalities and industry to identify what kinds of studies are appropriate and clarify those requirements in regulation. ਕਮਿਊਨਿਟੀ ਰਿਵਾਈਟਲਾਈਜੇਸ਼ਨ ਲੈਵੀ ਪ੍ਰੋਗਰਾਮ ਦੀ ਵਰਤੋਂ ਪਹਿਲਾਂ ਹੀ ਭਾਈਚਾਰਿਆਂ ਦੁਆਰਾ ਆਂਢ ਗੁਆਂਢ ਨੂੰ ਉਹਨਾਂ ਦੀ ਵਿਕਾਸ ਸਮਰੱਥਾ ਤੱਕ ਪਹੁੰਚਣ ਵਿੱਚ ਮਦਦ ਕਰਨ ਲਈ ਕੀਤੀ ਜਾ ਰਹੀ ਹੈ। CRL ਪ੍ਰੋਗਰਾਮ ਲਈ ਮਾਪਦੰਡਾਂ ਦਾ ਵਿਸਤਾਰ ਕਰਨਾ ਵਾਧੂ ਰਿਹਾਇਸ਼ੀ ਵਿਕਾਸ ਨੂੰ ਉਤਸ਼ਾਹਿਤ ਕਰਨ ਵਿੱਚ ਮਦਦ ਕਰੇਗਾ। ਜੇਕਰ ਕਾਨੂੰਨ ਪਾਸ ਹੋ ਜਾਂਦਾ ਹੈ ਤਾਂ ਮਿਊਨਿਸਪੈਲਿਟੀਆਂ ਨਿੱਜੀ ਮਲਕੀਅਤ ਵਾਲੇ ਕਿਫਾਇਤੀ ਜਾਂ ਪ੍ਰਾਪਤੀਯੋਗ ਰਿਹਾਇਸ਼ਾਂ ਜਿਵੇਂ ਕਿ ਦਫ਼ਤਰ ਤੋਂ ਰਿਹਾਇਸ਼ੀ ਪਰਿਵਰਤਨ ਦੇ ਪੂੰਜੀ ਖਰਚਾਂ ਦਾ ਸਮਰਥਨ ਕਰਨ ਦੇ ਯੋਗ ਹੋ ਜਾਣਗੀਆਂ ਜਦ ਤੱਕ ਵਿਕਾਸ ਖੇਤਰ ਲਈ ਢੁਕਵਾਂ ਅਤੇ ਹੋਰ ਘਰਾਂ ਦੀ ਅਗਵਾਈ ਕਰੇਗਾ। ਜਿਨਸੀ ਸ਼ੋਸ਼ਣ ਦੀ ਜਾਂਚ ਦੌਰਾਨ ਪੀਲ ਰੀਜਨਲ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਬ੍ਰੈਂਪਟਨ ਦੇ ਰਹਿਣ ਵਾਲੇ ਪੰਜਾਬੀ ਮੂਲ ਦੇ 27 ਸਾਲਾ ਰਾਜਵਿੰਦਰ ਭੰਗੂ ਤੇ ਜਿਨਸੀ ਸ਼ੋਸ਼ਣ ਤੇ ਅਸ਼ਲੀਲ ਹਰਕਤਾਂ ਕਰਨ ਦੇ ਦੋਸ਼ ਲੱਗੇ ਨੇ। ਰਾਜਵਿੰਦਰ ਭੰਗੂ ਨੇ ਖੁਦ ਆਪਣਾ ਜੁਰਮ ਕਬੂਲ ਕੇ ਖੁਦ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ। ਟੋਰਾਂਟੋ ਪੁਲਿਸ ਸੇਵਾ ਜਿਨਸੀ ਹਮਲੇ ਦੀ ਜਾਂਚ ਵਿੱਚ ਕੀਤੀ ਗਈ ਗ੍ਰਿਫਤਾਰੀ ਬਾਰੇ ਜਨਤਾ ਨੂੰ ਸੂਚਿਤ ਕਰ ਰਹੀ ਹੈ। ਮੰਗਲਵਾਰ 7 ਮਈ 2024 ਨੂੰ ਦੁਪਹਿਰ ਦੇ ਲਗਭਗ 1:30 ਵਜੇ ਪੁਲਿਸ ਨੇ ਜੇਨ ਸਟਰੀਟ ਅਤੇ ਟ੍ਰੈਥਵੇ ਡਰਾਈਵ ਖੇਤਰ ਵਿੱਚ ਜਿਨਸੀ ਹਮਲੇ ਲਈ ਇੱਕ ਕਾਲ ਦਾ ਜਵਾਬ ਦਿੱਤਾ। ਦੋਸ਼ ਲਗਾਏ ਗਏ ਨੇ ਕਿ ਪੀੜਤ ਨੇ ਰਾਈਡ ਸ਼ੇਅਰ ਐਪਲੀਕੇਸ਼ਨ ਰਾਹੀਂ ਰਾਈਡ ਦੀ ਬੇਨਤੀ ਕੀਤੀ। ਪੀੜਤ ਨੂੰ ਸ਼ੱਕੀ ਦੁਆਰਾ ਚੁੱਕਿਆ ਗਿਆ।
ਸ਼ੱਕੀ ਨੇ ਪੀੜਤ ਨੂੰ ਆਪਣੇ ਜਣਨ ਅੰਗਾਂ ਦਾ ਪਰਦਾਫਾਸ਼ ਕਰਨ ਲਈ ਮਜਬੂਰ ਕੀਤਾ। ਸ਼ੱਕੀ ਨੇ ਪੀੜਤਾਂ ਦਾ ਜਿਨਸੀ ਸ਼ੋਸ਼ਣ ਕਰਨਾ ਜਾਰੀ ਰੱਖਿਆ। ਪੀੜਤ ਨੇ ਗੱਡੀ ਵਿੱਚੋਂ ਬਾਹਰ ਨਿਕਲ ਕੇ ਪੁਲਿਸ ਦੇ ਨਾਲ ਸੰਪਰਕ ਕੀਤਾ। ਬੁੱਧਵਾਰ 8 ਮਈ 2024 ਨੂੰ ਬ੍ਰੈਂਪਟਨ ਦੇ ਰਾਜਵਿੰਦਰ ਭੰਗੂ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। 27 ਸਾਲਾ ਰਾਜਵਿੰਦਰ ਭੰਗੂ ਤੇ ਦੋਸ਼ ਲਗਾਏ ਗਏ ਨੇ ਕਿ ਉਸਨੇ ਅਸ਼ਲੀਲ ਐਕਟ ਕੀਤਾ ਹੈ ਤੇ ਇੱਕ ਜਿਨਸੀ ਹਮਲਾ ਕੀਤਾ ਹੈ। ਉਸ ਨੂੰ ontario ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਪੁਲਿਸ ਦਾ ਮੰਨਣਾ ਹੈ ਕਿ ਹੋਰ ਵੀ ਕਈ ਪੀੜਤ ਹੋ ਸਕਦੇ ਨੇ ਜਿਨ੍ਹਾਂ ਨਾਲ ਰਾਜਵਿੰਦਰ ਭੰਗੂ ਨੇ ਅਜਿਹਾ ਕੀਤਾ ਹੈ। ਪੁਲਿਸ ਨੇ ਸ਼ੱਕੀ ਅਪਰਾਧੀ ਦੀ ਤਸਵੀਰ ਵੀ ਜਾਰੀ ਕੀਤੀ ਹੈ। ਨਾਲ ਹੀ ਅਗਿਆਤ ਤੌਰ ਤੇ ਕ੍ਰਾਈਮ ਸਟਾਪਰਸ ਦੇ ਨਾਲ ਵੀ ਸੰਪਰਕ ਕੀਤਾ ਜਾ ਸਕਦਾ ਹੈ। ਪੁਲਿਸ ਦਾ ਅਪੀਲ ਕਰਨਾ ਹੈ ਕਿ ਜੇਕਰ ਕੋਈ ਵੀ ਜਿਨਸੀ ਹਮਲੇ ਦਾ ਸ਼ਿਕਾਰ ਹੋਇਆ ਹੈ ਤਾਂ ਪੁਲਿਸ ਨੂੰ ਤੁਰੰਤ ਸੂਚਨਾ ਦੇਵੇ। ਜਿਨਸੀ ਹਮਲਾ ਅਣਚਾਹੇ ਜਿਨਸੀ ਸੰਪਰਕ ਦਾ ਵੀ ਕੋਈ ਰੂਪ ਹੈ। ਇਸ ਵਿੱਚ ਚੁੰਮਣਾ, ਫੜਨਾ, ਮੌਖਿਕ ਸੈਕਸ ਅਤੇ ਘੁਸਪੈਠ ਸ਼ਾਮਿਲ ਹੈ, ਪਰ ਇਹਨਾਂ ਤੱਕ ਇਹ ਸੀਮਿਤ ਨਹੀਂ ਹੈ। ਜਿਨਸੀ ਹਮਲੇ ਬਾਰੇ ਹੋਰ ਜਾਣਨ ਵਾਸਤੇ, ਜਿਸ ਵਿੱਚ ਜਿਨਸੀ ਹਮਲੇ ਦੀ ਰਿਪੋਰਟ ਕਿਵੇਂ ਕਰਨੀ ਹੈ ਜਾਂ ਕਮਿਊਨਿਟੀ ਵਿੱਚ ਸਹਾਇਤਾ ਪ੍ਰਾਪਤ ਕਿਵੇਂ ਕਰਨੀ ਹੈ, ਪੁਲਿਸ ਨੇ ਕਿਹਾ ਹੈ ਕਿ ਉਹਨਾਂ ਦੀ ਮਦਦ ਲਈ ਜਾ ਸਕਦੀ ਹੈ। ਪੀਅਰਸਨ 에ਅਰਪੋਰਟ ਤੋਂ ਸੋਨੇ ਦੀ ਚੋਰੀ ਦੇ ਮਾਮਲੇ 'ਚ ਇੱਕ ਹੋਰ ਸ਼ੱਕੀ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕੈਨੇਡਾ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਚੋਰੀ ਸੀ ਤੇ ਇਸ ਮਾਮਲੇ ਵਿੱਚ ਹੁਣ ਭਾਰਤੀ ਮੂਲ ਦੇ 36 ਸਾਲਾਂ ਅਰਚਿਤ ਗਰੋਵਰ ਨੂੰ ਗ੍ਰਿਫਤਾਰ ਕੀਤਾ ਹੈ। ਭਾਰਤ ਤੋਂ ਆਈ ਫਲਾਈਟ ਵਿੱਚ ਅਰਚਿਤ ਗਰੋਵਰ ਟੋਰਾਂਟੋ ਪਹੁੰਚਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ 에ਅਰਪੋਰਟ ਤੋਂ ਹੀ ਉਸ ਨੂੰ ਕਾਬੂ ਕਰ ਲਿਆ। ਟੋਰਾਂਟੋ ਦੇ ਪੀਅਰਸਨ 에ਅਰਪੋਰਟ ਤੋਂ ਪਿਛਲੇ ਸਾਲ ਹੋਈ $20 ਮਿਲੀਅਨ ਦੇ ਸੋਨੇ ਅਤੇ $2.5 ਮਿਲੀਅਨ ਦੀ ਵਿਦੇਸ਼ੀ ਕਰੰਸੀ ਦੀ ਚੋਰੀ ਦੇ ਮਾਮਲੇ 'ਚ ਪੁਲਿਸ ਨੇ ਇੱਕ ਹੋਰ ਗ੍ਰਿਫਤਾਰੀ ਕੀਤੀ ਹੈ। ਪੀਲ ਪੁਲਿਸ ਨੇ ਬੀਤੇ ਦਿਨ ਮੀਡੀਆ ਰਿਲੀਜ਼ ਵਿੱਚ ਦੱਸਿਆ ਹੈ ਕਿ 36 ਸਾਲ ਦੇ ਅਰਚਿਤ ਗਰੋਵਰ ਨੂੰ 6 ਮਈ 2024 ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਅਨੁਸਾਰ ਅਰਚਿਤ ਨੂੰ ਪੀਅਰਸਨ 에ਅਰਪੋਰਟ ਤੋਂ ਹਿਰਾਸਤ ਵਿੱਚ ਲਿਆ ਗਿਆ ਸੀ, ਜਿੱਥੇ ਉਹ ਭਾਰਤ ਤੋਂ ਆਈ ਫਲਾਈਟ ਵਿੱਚ ਟੋਰਾਂਟੋ ਪਹੁੰਚਿਆ ਸੀ। ਅਰਚਿਤ ਦੇ ਉੱਤੇ $5,000 ਤੋਂ ਵੱਧ ਦੀ ਚੋਰੀ ਕਰਨ ਅਤੇ ਸੰਗੀਨ ਅਪਰਾਧ ਦੀ ਸਾਜ਼ਿਸ਼ ਰਚਣ ਦੇ ਦੋਸ਼ ਆਇਦ ਕੀਤੇ ਗਏ ਨੇ। 17 ਅਪ੍ਰੈਲ 2023 ਨੂੰ 에ਅਰ ਕੈਨੇਡਾ ਦੇ ਕਾਰਗੋ ਕੰਪਾਊਂਡ ਤੋਂ $20 ਮਿਲੀਅਨ ਦੀਆਂ ਸ਼ੁੱਧ ਸੋਨੇ ਦੀਆਂ 6600 ਇੱਟਾਂ ਅਤੇ $2.5 ਮਿਲੀਅਨ ਦੀ ਵਿਦੇਸ਼ੀ ਕਰੰਸੀ ਚੋਰੀ ਹੋ ਗਈ ਸੀ। ਇਹ ਸਮਾਨ ਜ਼ਿਊਰਿਕ ਤੋਂ ਇੱਕ ਫਲਾਈਟ ਵਿੱਚ ਟੋਰਾਂਟੋ ਪਹੁੰਚਿਆ ਸੀ। ਪੁਲਿਸ ਨੇ ਬਾਅਦ ਵਿੱਚ ਪਾਇਆ ਹੈ ਕਿ 에ਅਰਵੇ ਬਿੱਲ ਅਸਲ ਵਿੱਚ ਇੱਕ ਦਿਨ ਪਹਿਲਾਂ ਡਿਲੀਵਰ ਕੀਤੇ ਭੋਜਨ ਦੀ ਇੱਕ ਸ਼ਿਪਮੈਂਟ ਦਸਤਾਵੇਜ਼ ਦਾ ਡੁਪਲੀਕੇਟ ਸੀ। ਉਨ੍ਹਾਂ ਕਿਹਾ ਕਿ ਇਹ 에ਅਰ ਕੈਨੇਡਾ ਦੀ ਕਾਰਗੋ ਫੈਸਿਲਿਟੀ ਵਿੱਚ ਲੁਕਿਆ ਹੋਇਆ ਸੀ। ਪੁਲਿਸ ਨੇ ਦੱਸਿਆ ਕਿ ਇਸ ਵਾਰਦਾਤ ਵਿੱਚ 에ਅਰ ਕੈਨੇਡਾ ਦੇ 2 ਸਾਬਕਾ ਮੁਲਾਜ਼ਮ ਵੀ ਸ਼ਾਮਿਲ ਨੇ। 에ਅਰ ਕੈਨੇਡਾ ਦੇ ਵੇਅਰਹਾਊਸ ਵਿੱਚ ਕੰਮ ਕਰਨ ਵਾਲੇ 54 ਸਾਲ ਦੇ ਪਰਮਪਾਲ ਸਿੱਧੂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਦੂਜਾ 에ਅਰ ਕੈਨੇਡਾ ਦਾ ਮੁਲਾਜ਼ਮ 31 ਸਾਲ ਦਾ ਸਿਮਰਨਪ੍ਰੀਤ ਪਨੇਸਰ ਉਸ ਫੈਸਿਲਿਟੀ ਦਾ ਮੈਨੇਜਰ ਸੀ ਜਿੱਥੇ ਚੋਰੀ ਕੀਤੀ ਗਈ ਸੀ। ਪੁਲਿਸ ਨੇ ਇਸ ਘਟਨਾ ਨੂੰ ਕੈਨੇਡੀਅਨ ਇਤਿਹਾਸ ਵਿੱਚ ਸੋਨੇ ਦੀ ਸਭ ਤੋਂ ਵੱਡੀ ਚੋਰੀ ਦੱਸਿਆ ਹੈ। Peel Regional Police investigators continue to make progress and arrests in relation to Project 24 Carat, the investigation into the largest gold theft in Canadian history. On April 17, 2023, a container carrying 6,600 gold bars, valued at over $20 million, along with $2.5 million in foreign currency, was stolen from a cargo facility at Toronto Pearson International Airport. Peel Regional Police, in collaboration with the United States Bureau of Alcohol, Tobacco, Firearms, and Explosives, have identified, charged, or issued warrants for 9 individuals. On Monday, May 6, 2024, investigators arrested and charged Archit Grover upon his arrival off a flight at Toronto Pearson. He's charged with theft over $5,000 and conspiracy to commit an indictable offence for his role in connection to this investigation. He was held for a bail hearing and is also being indicted in the US for firearm-related charges. Canada-wide warrants are still issued for Simranpreet Panesar, age 31 from Brampton, and Arsalan Chowdhury, age 42 of no fixed address. Investigators are urging these individuals to seek legal counsel and turn themselves in. Anyone with information on this theft is encouraged to call investigators from the Peel Regional Police, and if you wish to stay anonymous, call Crime Stoppers. ਪੁਲਿਸ ਇਸ ਮਾਮਲੇ ਵਿੱਚ 10 ਲੋਕਾਂ ਨੂੰ ਚਾਰਜ ਜਾਂ ਉਹਨਾਂ ਖਿਲਾਫ ਗ੍ਰਿਫਤਾਰੀ ਵਾਰੰਟ ਕੱਢ ਚੁੱਕੀ ਹੈ ਤੇ 21 ਦੋਸ਼ ਆਇਦ ਕੀਤੇ ਜਾ ਚੁੱਕੇ ਨੇ। ਪੁਲਿਸ ਰਿਲੀਜ਼ ਅਨੁਸਾਰ ਅਰਚਿਤ ਗਰੋਵਰ ਉੱਤੇ ਅਮਰੀਕਾ ਵਿੱਚ ਵੀ ਹਥਿਆਰਾਂ ਨਾਲ ਸੰਬੰਧਿਤ ਦੋਸ਼ ਆਇਦ ਕੀਤੇ ਗਏ ਨੇ। 31 ਸਾਲ ਦੇ ਬ੍ਰੈਂਪਟਨ ਨਿਵਾਸੀ ਸਿਮਰਨਪ੍ਰੀਤ ਪਨੇਸਰ ਅਤੇ 42 ਸਾਲ ਦੇ ਅਰਸਲਾਨ ਚੌਧਰੀ ਦੀ ਭਾਲ ਹਜੇ ਵੀ ਜਾਰੀ ਹੈ। ਅਰਸਲਾਨ ਚੌਧਰੀ ਦਾ ਕੋਈ ਪੱਕਾ ਟਿਕਾਣਾ ਨਹੀਂ ਹੈ। ਇਸ ਤੋਂ ਇਲਾਵਾ ਇਸ ਮਾਮਲੇ ਦਾ ਇੱਕ ਮਸ਼ਕੂਕ ਬ੍ਰੈਂਪਟਨ ਦਾ 25 ਸਾਲਾ ਵਿਅਕਤੀ ਟੋਰਾਂਟੋ ਕਿਨ ਮੈਕਲੀਨ ਅਮਰੀਕੀ ਹਿਰਾਸਤ ਵਿੱਚ ਹੈ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਉਸ ਦੇ ਵਕੀਲ ਦੇ ਸੰਪਰਕ ਵਿੱਚ ਨੇ। ਵਿਦਿਆਰਥੀਆਂ ਦਾ ਡਾਟਾ ਸੁਰੱਖਿਅਤ ਰੱਖਣ ਲਈ ontario ਆਉਣ ਵਾਲੇ ਸਮੇਂ ਵਿੱਚ ਕਾਨੂੰਨ ਲਿਆਵੇਗਾ। ਬੱਚਿਆਂ ਦੀ ਬਿਹਤਰ ਸੁਰੱਖਿਆ ਲਈ ਤਕਨਾਲੋਜੀ ਮਾਹਿਰਾਂ ਅਤੇ ਮਾਪਿਆਂ ਨਾਲ ਵੀ ਸਰਕਾਰ ਮਸ਼ਵਰਾ ਕਰੇਗੀ। ਵੱਧ ਰਹੀਆਂ ਸਾਈਬਰ ਘਟਨਾਵਾਂ ਦੇ ਮੱਦੇਨਜ਼ਰ ਇਹ ਅਹਿਮ ਫੈਸਲਾ ਲਿਆ ਗਿਆ ਹੈ।
ਓਨਟਾਰੀਓ ਸਰਕਾਰ ਦਾ ਕਹਿਣਾ ਹੈ ਕਿ ਉਹ ਵਿਦਿਆਰਥੀਆਂ ਦੇ ਡਾਟਾ ਦੀ ਸੁਰੱਖਿਆ ਲਈ ਕਾਨੂੰਨ ਲਿਆਵੇਗੀ। ਸੂਬੇ ਦਾ ਕਹਿਣਾ ਹੈ ਕਿ ਉਹ ਬੱਚਿਆਂ ਦੀ ਜਾਣਕਾਰੀ ਨੂੰ ਬਿਹਤਰ ਢੰਗ ਨਾਲ ਸੁਰੱਖਿਅਤ ਕਰਨਾ ਚਾਹੁੰਦੇ ਨੇ ਅਤੇ ਸਾਈਬਰ ਘਟਨਾਵਾਂ ਵਿੱਚ ਇਸ ਨੂੰ ਚੋਰੀ ਹੋਣ ਤੋਂ ਰੋਕਣਾ ਚਾਹੁੰਦੇ ਨੇ। ਪਬਲਿਕ ਐਂਡ ਬਿਜ਼ਨਸ ਸਰਵਿਸ ਡਿਲੀਵਰੀ ਮੰਤਰੀ ਟੌਡ ਮੈਕਾਰਥੀ ਦਾ ਕਹਿਣਾ ਹੈ ਕਿ ਭਵਿੱਖ ਦੇ ਨਿਯਮਾਂ ਵਿੱਚ ਲਾਲਚੀ ਮਾਰਕੀਟਿੰਗ ਕੰਪਨੀਆਂ ਦੁਆਰਾ ਵਿਦਿਆਰਥੀਆਂ ਦੇ ਡੇਟਾ ਦੀ ਵਰਤੋਂ ਤੋਂ ਬਚਣ ਲਈ ਸੌਫਟਵੇਅਰ ਮਾਪਦੰਡ ਸ਼ਾਮਿਲ ਹੋ ਸਕਦੇ ਨੇ। ਮੈਕਾਰਥੀ ਦਾ ਕਹਿਣਾ ਹੈ ਕਿ ਅਧਿਐਨ ਦਰਸਾਉਂਦੇ ਨੇ ਕਿ ਬਹੁਤ ਛੋਟੇ ਬੱਚਿਆਂ ਲਈ ਬਣੇ ਜ਼ਿਆਦਾਤਰ ਡਿਜੀਟਲ ਪ੍ਰੋਗਰਾਮ ਪਛਾਣ ਕਰਨ ਵਾਲਾ ਡਾਟਾ ਇਕੱਠਾ ਕਰਦੇ ਨੇ ਤੇ ਇਸ ਨੂੰ ਤੀਜੀ ਧਿਰ ਨਾਲ ਸਾਂਝਾ ਕਰਦੇ ਨੇ। ਵਿਦਿਆਰਥੀਆਂ ਨੂੰ ਬਿਹਤਰ ਤਰੀਕੇ ਨਾਲ ਮਹਿਫੂਜ਼ ਰੱਖਣ ਲਈ ਸੂਬਾ ਸਰਕਾਰ ਸੋਸ਼ਲ ਮੀਡੀਆ ਅਤੇ ਟੈਕ ਮਾਹਿਰਾਂ, ਸਕੂਲ ਬੋਰਡਾਂ ਤੇ ਮਾਪਿਆਂ ਨਾਲ ਸਲਾਹ ਮਸ਼ਵਰਾ ਕਰੇਗੀ। ਓਨਟਾਰੀਓ ਨੇ ਹਾਲ ਹੀ ਦੇ ਵਿੱਚ ਐਲਾਨ ਕੀਤਾ ਹੈ ਕਿ ਸਕੂਲਾਂ ਵਿੱਚ ਪੜ੍ਹਾਈ ਦੇ ਸਮੇਂ ਦੌਰਾਨ ਸੈੱਲ ਫੋਨਾਂ ਤੇ ਪਾਬੰਦੀ ਲਗਾਈ ਜਾਵੇਗੀ ਅਤੇ ਉਸ ਦੀ ਸਕੂਲੀ ਨੈਟਵਰਕਾਂ ਤੇ ਡਿਵਾਈਸਾਂ ਤੋਂ ਸੋਸ਼ਲ ਮੀਡੀਆ ਨੂੰ ਹਟਾਉਣ ਦੀ ਯੋਜਨਾ ਹੈ। ਅਲਬਰਟਾ ਦੇ ਕੁਝ ਖੇਤਰਾਂ ਵਿੱਚ ਬਹੁਤ ਲੋੜੀਂਦੀ ਬਾਰਿਸ਼ ਅਤੇ ਬਰਫ਼ਬਾਰੀ ਦੇ ਬਾਵਜੂਦ ਸੂਬਾ ਨਿਵਾਸੀਆਂ ਨੂੰ ਚੇਤਾਵਨੀ ਦੇ ਰਿਹਾ ਹੈ ਕਿ ਤਾਪਮਾਨ ਵਧਣ ਦੇ ਨਾਲ ਜੰਗਲ ਦੀ ਅੱਗ ਦੇ ਖਤਰੇ ਵਿੱਚ ਆਉਣ ਵਾਲੇ ਵਾਧੇ ਲਈ ਚੌਕਸ ਰਹਿਣ। ਜੰਗਲਾਤ ਅਤੇ ਪਾਰਕਾਂ ਦੇ ਮੰਤਰੀ ਟੌਡ ਲੋਵੈਨ ਅਤੇ ਅਧਿਕਾਰੀਆਂ ਨੇ ਅਲਬਰਟਾ ਵਿੱਚ ਮੌਜੂਦਾ ਜੰਗਲੀ ਅੱਗ ਦੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ। ਅਲਬਰਟਾ ਦੇ ਕੁਝ ਖੇਤਰਾਂ ਵਿੱਚ ਬਹੁਤ ਲੋੜੀਂਦੀ ਬਾਰਿਸ਼ ਅਤੇ ਬਰਫ਼ਬਾਰੀ ਦੇ ਬਾਵਜੂਦ ਸੂਬਾ ਨਿਵਾਸੀਆਂ ਨੂੰ ਚੇਤਾਵਨੀ ਦੇ ਰਿਹਾ ਹੈ ਕਿ ਤਾਪਮਾਨ ਵਧਣ ਦੇ ਨਾਲ ਜੰਗਲ ਦੀ ਅੱਗ ਦੇ ਖਤਰੇ ਵਿੱਚ ਆਉਣ ਵਾਲੇ ਵਾਧੇ ਲਈ ਚੌਕਸ ਰਹਿਣ। ਕ੍ਰਿਸਟੀ ਟੱਕਰ ਅਲਬਰਟਾ ਵਾਈਲਡਫਾਇਰ ਇਨਫੋਰਮੇਸ਼ਨ ਮੈਨੇਜਰ ਨੇ ਬੀਤੇ ਦਿਨ ਪ੍ਰੋਵਿੰਸ ਦੇ ਹਫ਼ਤਾਵਾਰੀ ਜੰਗਲੀ ਅੱਗ ਅਪਡੇਟ ਤੇ ਪੱਤਰਕਾਰਾਂ ਨੂੰ ਦੱਸਿਆ ਕਿ ਜਦ ਕਿ ਮੀਂਹ ਨੇ ਕੁਝ ਰਾਹਤ ਦੀ ਪੇਸ਼ਕਸ਼ ਕੀਤੀ ਹੈ, ਇਹ ਸੀਜ਼ਨ ਦਾ ਉਹ ਬਿੰਦੂ ਹੈ ਜਿੱਥੇ ਹਾਲਾਤ ਬਦਲਣ ਵਾਲੇ ਨੇ। ਗ੍ਰੈਂਡ ਪੈਰੀ ਵਰਗੇ ਖੇਤਰਾਂ ਵਿੱਚ ਜੋ ਹੁਣ ਉੱਤਰੀ ਅਲਬਰਟਾ ਦੇ ਬਹੁਤ ਸਾਰੇ ਖੇਤਰਾਂ ਦੇ ਨਾਲ ਅੱਗ ਦੀ ਪਾਬੰਦੀ ਦੇ ਅਧੀਨ ਹੈ, ਟੱਕਰ ਦਾ ਕਹਿਣਾ ਹੈ ਕਿ ਉਹ ਘੱਟ ਨਮੀ ਅਤੇ ਉੱਚ ਤਾਪਮਾਨ ਦੀ ਉਮੀਦ ਕਰ ਰਹੇ ਨੇ ਤੇ ਨਿਵਾਸੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਇੱਕ ਜੰਗਲੀ ਅੱਗ ਸ਼ੁਰੂ ਹੋ ਸਕਦੀ ਹੈ ਤੇ ਤੇਜ਼ੀ ਨਾਲ ਫੈਲ ਸਕਦੀ ਹੈ। ਅਲਬਰਟਾ ਦੇ ਜੰਗਲੀ ਸੁਰੱਖਿਆ ਖੇਤਰ ਵਿੱਚ ਇਸ ਸਮੇਂ 40 ਜੰਗਲੀ ਅੱਗਾਂ ਬਲ ਰਹੀਆਂ ਨੇ। ਫਿਲਹਾਲ 3 ਨੂੰ ਕਾਬੂ ਕੀਤਾ ਗਿਆ ਹੈ ਤੇ ਬਾਕੀ ਕਾਬੂ ਹੇਠ ਨੇ। ਇਸ ਸਾਲ ਹੁਣ ਤੱਕ 280 ਵਾਈਲਡ ਫਾਇਰ ਲੱਗ ਚੁੱਕੀਆਂ ਨੇ, ਇਨ੍ਹਾਂ ਵਿੱਚੋਂ 261 ਬੁਝ ਚੁੱਕੀਆਂ ਨੇ। ਇਸ ਸਾਲ ਜੰਗਲ ਦੀ ਅੱਗ ਨੇ 9197 ਹੈਕਟੇਅਰ ਨੂੰ ਸਾੜ ਦਿੱਤਾ ਹੈ। ਪਿਛਲੇ ਸਾਲ ਇਸ ਵਾਰ 2,60,000 ਹੈਕਟੇਅਰ ਤੋਂ ਵੱਧ ਰਕਬਾ ਸੜ ਚੁੱਕਾ ਸੀ। ਜੰਗਲਾਤ ਅਤੇ ਪਾਰਕ ਮੰਤਰੀ ਟੌਡ ਲੋਵੈਨ ਨੇ ਕਿਹਾ ਕਿ ਸੂਬੇ ਨੇ ਇਸ ਸਾਲ ਬਹੁਤ ਸਾਰੇ ਸੁਧਾਰ ਕੀਤੇ ਨੇ, ਜਿਸ ਵਿੱਚ 2 ਵਾਧੂ ਨਾਈਟ ਵਿਜ਼ਨ ਲੈਸ ਹੈਲੀਕਾਪਟਰ ਸ਼ਾਮਿਲ ਕੀਤੇ ਗਏ ਨੇ ਤੇ ਫੋਰੈਸਟ ਰਿਸੋਰਸ ਇੰਪਰੂਵਮੈਂਟ ਐਸੋਸੀਏਸ਼ਨ ਆਫ ਅਲਬਰਟਾ ਦੁਆਰਾ ਸੰਚਾਲਿਤ ਕਮਿਊਨਿਟੀ ਫਾਇਰ ਗਾਰਡ ਪ੍ਰੋਗਰਾਮ ਲਈ ਵਾਧੂ $14 ਮਿਲੀਅਨ ਦਾ ਨਿਵੇਸ਼ ਕਰਨਾ ਸ਼ਾਮਿਲ ਹੈ। As I've mentioned, Alberta is incredibly lucky to have hundreds of brave men and women on the front lines of wildfire response. Government and contract wildland firefighters have been working tirelessly to keep our communities and forests safe. However, it's also important that we support our wildland firefighters with appropriate technology and resources that allow them to do their jobs more effectively. We've already made a number of enhancements this year that have positively impacted our suppression efforts, like our enhanced nighttime wildfire operations. Through Budget 2024, Alberta Wildfire now has access to 2 additional night vision equipped helicopters, increasing capacity for these specialized operations and allowing us to combat wildfires while their behavior is typically more subdued. Technology doesn't only play a role in our response when wildfires break out, it also impacts our preparedness and prevention efforts. Our fire weather monitoring system, for instance, allows Alberta wildfire staff to actively track temperature, relative humidity, precipitation, and wind direction and speed throughout the forest protection area. This helps us stay on top of wildfire danger and plan for elevated wildfire risk in certain areas. Budget 2024 also provides funding for upgrades to this fire weather monitoring system, ensuring optimal wildfire response now and for years to come. One of the other ways Alberta government is helping communities prepare for wildfires is through the Community Fire Guard program. Last week, my ministry announced an additional $14 million investment in that program, ensuring more communities throughout the province will be able to incorporate fire guard construction into their wildfire prevention and mitigation strategy. The final tactic I'd like to highlight today is the use of prescribed burns to actively manage wildfire danger. Prescribed burns reintroduce fire to the landscape in a careful manner that promotes forest health. These burns are only carried out under ideal conditions and they're monitored by trained wildfire personnel throughout the entire process. It's important to remember that prescribed burns inside the forest protection area must be approved by the Ministry of Forestry and Parks.
ਉਪਰੰਤ ਜੰਗਲੀ ਅੱਗ ਦੇ ਖਤਰੇ ਨੂੰ ਨਿਯੰਤਰਿਤ ਕਰਨ ਲਈ ਨਿਯੰਤਰਿਤ ਤਰੀਕੇ ਨਾਲ ਅੱਗ ਨੂੰ ਦੁਬਾਰਾ ਸ਼ੁਰੂ ਕਰਨ ਵਿੱਚ ਮਦਦ ਕਰਨ ਲਈ ਨਿਰਧਾਰਿਤ ਬਰਨ ਦੀ ਵਰਤੋਂ ਵੀ ਕਰੇਗਾ, ਜਿਸ ਦਾ ਉਦੇਸ਼ ਜੰਗਲਾਂ ਦੀ ਸਿਹਤ ਨੂੰ ਉਤਸ਼ਾਹਿਤ ਕਰਨਾ ਹੈ। ਐਲਬਰਟਾ ਯੂਨੀਅਨ ਆਫ ਪ੍ਰੋਵਿੰਸ਼ੀਅਲ EMPLOYEES ਨੇ ਸੂਬੇ ਨੂੰ ਤਜਰਬੇਕਾਰ ਫਾਇਰ ਫਾਈਟਰਾਂ ਨੂੰ ਬਰਕਰਾਰ ਰੱਖਣ ਅਤੇ ਭਰਤੀ ਕਰਨ ਦੀ ਲੋੜ ਬਾਰੇ ਚੇਤਾਵਨੀ ਦਿੱਤੀ ਹੈ ਤੇ ਇਹ ਕਿ ਉਹ ਆਉਣ ਵਾਲੇ ਚੁਣੌਤੀਪੂਰਨ ਸੀਜ਼ਨ ਲਈ ਤਿਆਰ ਨਹੀਂ ਹਨ। ਅਲਬਰਟਾ ਦੀ ਸਰਕਾਰ ਨੇ ਐਮਰਜੈਂਸੀ ਦੌਰਾਨ ਭਾਈਚਾਰਿਆਂ ਦੀ ਪ੍ਰਭਾਵਸ਼ਾਲੀ ਢੰਗ ਨਾਲ ਸਹਾਇਤਾ ਕਰਨ ਦੀ ਸਰਕਾਰ ਦੀ ਯੋਗਤਾ ਨੂੰ ਵਧਾਉਣ ਲਈ ਕਾਨੂੰਨ ਪੇਸ਼ ਕੀਤਾ ਹੈ। ਅਲਬਰਟਾ ਦੀ ਸਰਕਾਰ ਇਹ ਯਕੀਨੀ ਬਣਾਉਣ ਲਈ ਕਾਨੂੰਨ ਪੇਸ਼ ਕਰ ਰਹੀ ਹੈ ਕਿ ਸੰਕਟਕਾਲੀਨ ਸਥਿਤੀਆਂ ਵਿੱਚ ਸਰਕਾਰ ਅਲਬਰਟਾ ਦੇ ਪਰਿਵਾਰਾਂ ਤੇ ਭਾਈਚਾਰਿਆਂ ਨੂੰ ਸੁਰੱਖਿਅਤ ਰੱਖਣ ਲਈ ਸਭ ਤੋਂ ਵਧੀਆ ਜਵਾਬ ਦੇਣ ਦੇ ਯੋਗ ਹੈ। ਅਲਬਰਟਾ ਵਿੱਚ ਮਈ ਅਤੇ ਜੂਨ ਦੇ ਦੌਰਾਨ ਹੜ੍ਹ, ਸੋਕੇ ਅਤੇ ਜੰਗਲੀ ਅੱਗ ਦੀਆਂ ਐਮਰਜੈਂਸੀਆਂ ਹੋਣ ਦੀ ਸਭ ਤੋਂ ਵੱਧ ਸੰਭਾਵਨਾ ਹੈ, ਜਿਵੇਂ ਕਿ 2011 ਦੀ ਸਲੇਵ ਲੇਕ ਅੱਗ, 2013 ਦੀ ਕੈਲਗਰੀ ਅਤੇ ਖੇਤਰ ਦੇ ਹੜ੍ਹਾਂ, 2016 ਦੀ ਫੋਰਟ ਮੈਕਮਰੇ ਦੀ ਅੱਗ ਅਤੇ ਪਿਛਲੇ ਸਾਲ ਦੇ ਰਿਕਾਰਡ ਜੰਗਲੀ ਅੱਗ ਦੇ ਮੌਸਮ ਵਿੱਚ ਦੇਖਿਆ ਗਿਆ ਹੈ। ਅਲਬਰਟਾ ਇਸ ਸਾਲ ਇਸ ਦੇ ਜੰਗਲੀ ਅੱਗ ਪ੍ਰਤੀਕਿਰਿਆ ਦੇ ਵਿਚਾਲੇ ਹੈ। ਪੂਰੇ ਸੂਬੇ ਵਿੱਚ ਕਈ ਜੰਗਲੀ ਅੱਗਾਂ ਪਲ ਰਹੀਆਂ ਨੇ। ਇਸ ਤੋਂ ਇਲਾਵਾ ਕਈ ਸਾਲਾਂ ਤੋਂ ਪਾਣੀ ਦੀ ਕਮੀ ਨੇ ਸੋਕੇ ਦੀਆਂ ਚਿੰਤਾਵਾਂ ਨੂੰ ਵਧਾਇਆ ਹੈ। ਹਾਲਾਂਕਿ ਹਾਲ ਹੀ ਵਿੱਚ ਹੋਈ ਬਾਰਿਸ਼ ਮਦਦ ਕਰ ਰਹੀ ਹੈ। ਆਫਤ ਕਿਸੇ ਵੀ ਪਲ ਆ ਸਕਦੀ ਹੈ ਤੇ ਤਿਆਰ ਰਹਿਣਾ ਜਾਨਾਂ ਬਚਾ ਸਕਦਾ ਹੈ। ਅਲਬਰਟਾ ਵਾਸੀਆਂ ਤੇ ਉਹਨਾਂ ਭਾਈਚਾਰਿਆਂ ਦੀ ਰੱਖਿਆ ਲਈ ਜਿੱਥੇ ਉਹ ਰਹਿੰਦੇ ਨੇ, ਸਰਕਾਰ ਲਈ ਐਮਰਜੈਂਸੀ ਦੌਰਾਨ ਜਲਦੀ ਅਤੇ ਨਿਰਣਾਇਕ ਜਵਾਬ ਦੇਣ ਦੇ ਯੋਗ ਹੋਣਾ ਮਹੱਤਵਪੂਰਨ ਹੈ। ਜਦਕਿ ਅਲਬਰਟਾ ਕੋਲ ਪਹਿਲਾਂ ਹੀ ਇੱਕ ਮਜ਼ਬੂਤ ਐਮਰਜੈਂਸੀ ਪ੍ਰਬੰਧਨ ਢਾਂਚਾ ਹੈ। ਐਮਰਜੈਂਸੀ ਸਟੈਚੂਟਸ ਅਮੈਂਡਮੈਂਟ ਐਕਟ 2024 ਇਹ ਯਕੀਨੀ ਬਣਾਏਗਾ ਕਿ ਪ੍ਰੋਵਿੰਸ ਕੋਲ ਐਮਰਜੈਂਸੀ ਨੂੰ ਤੇਜ਼ੀ ਨਾਲ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਪ੍ਰਬੰਧਨ ਕਰਨ ਲਈ ਲੋੜੀਂਦੇ ਅਧਿਕਾਰ ਨੇ। This is why the proposed Emergency Statutes Amendment Act 2024 is crucial. I'll now speak about the proposed amendments to the Emergency Management Act, to the Forest and Prairie Protection Act and the Water Act, and of course the Election Act, and more detailed questions. We have all the ministers here. They're prepared to answer those questions. So first amendments to the Emergency Management Act is about the government's ability to assume control of a local response during a state of local emergency. Alberta uses a decentralized emergency management system that begins with local authorities and recognition of the incident management, In response, the response is best led by local municipalities which are closest to that situation. But sometimes, in very extreme circumstances, the government must act and provide more direct support. So currently, the law isn't very clear on how the government could assume control of a local response. Alberta's government will keep Albertans safe by ensuring communities are prepared for emergencies. Local jurisdictions have different emergency response capabilities and therefore may require unique levels of support from Alberta's government. Amendments to the Emergency Management Act will provide clear mechanisms for the Alberta government to intervene and provide the unique and appropriate level of response to manage the emergency from a local authority. As we saw last year, disasters are becoming more severe and more complex and can rapidly jump across multiple jurisdictions. It's crucial for the government to be able to respond quickly to better protect the lives of Albertans and the communities where they live. I want to be clear, the local authorities will continue to be responsible for emergency planning and emergency response in their jurisdictions unless the government decides there is a need to take over a local response. And the government would only assume control of a local response in circumstances where there is an obvious need for additional provincial oversight and support. Additionally, we're proposing amendments to the Act that will require local authorities to report specific types of information to the province during the state of local emergency. This will ensure lines of communication remain open so that the province can provide the adequate support. This is no different than a briefing note in any sort of command structure throughout any sort of command situation. Proposed amendments to the Forest and Prairie Protection Act will help modernize our provincial wildfire response by providing Alberta's government clear authority to step in and support or potentially lead response efforts when large or multi-jurisdictional wildfires occur. Also, they will provide the province the authority to construct fire guards, possibly remove buildings or structures in rare emergency situations when these actions are required for wildfire suppression efforts. ਪ੍ਰਸਤਾਵਿਤ ਸੋਧਾਂ ਸਰਕਾਰ ਨੂੰ ਸਾਰੇ ਭਾਈਚਾਰਿਆਂ ਲਈ ਪੀਣ ਦੀ ਸਪਲਾਈ ਦੀ ਰੱਖਿਆ ਕਰਨ ਅਤੇ ਜਨਤਕ ਸਿਹਤ ਅਤੇ ਸੁਰੱਖਿਆ ਲੋੜਾਂ, ਪਸ਼ੂਆਂ ਦੀ ਭਲਾਈ, ਨਾਜ਼ੁਕ ਬੁਨਿਆਦੀ ਢਾਂਚਾ ਅਤੇ ਨਾਜ਼ੁਕ ਵਾਤਾਵਰਣ ਲੋੜਾਂ ਸਮੇਤ ਤਰਜੀਹੀ ਵਰਤੋਂ ਲਈ ਪਾਣੀ ਨੂੰ ਆਸਾਨੀ ਨਾਲ ਉਪਲਬਧ ਹੋਣ ਨੂੰ ਯਕੀਨੀ ਬਣਾਉਣ ਵਿੱਚ ਮਦਦ ਕਰੇਗਾ।
ਚੋਣ ਐਕਟ ਵਿੱਚ ਤਬਦੀਲੀਆਂ ਅਲਬਰਟਾ ਦੀ ਨਿਰਧਾਰਿਤ ਚੋਣ ਮਿਤੀ ਨੂੰ ਮਈ ਤੋਂ ਅਕਤੂਬਰ ਵਿੱਚ ਤਬਦੀਲ ਕਰ ਦੇਵੇਗੀ ਤਾਂ ਜੋ ਇਹ ਬਸੰਤ ਅਤੇ ਗਰਮੀਆਂ ਦੇ ਜੰਗਲ ਦੀ ਅੱਗ, ਸੋਕੇ ਅਤੇ ਹੜ੍ਹ ਦੇ ਮੌਸਮ ਨਾਲ ਮੇਲ ਨਾ ਖਾਂਦੀ ਹੋਵੇ। ਜੇਕਰ ਇਹ ਕਾਨੂੰਨ ਪਾਸ ਕੀਤਾ ਜਾਂਦਾ ਹੈ ਤਾਂ ਨਵੀਂ ਨਿਰਧਾਰਿਤ ਚੋਣ ਮਿਤੀ ਪਿਛਲੀਆਂ ਆਮ ਚੋਣਾਂ ਦੇ ਚੋਣ ਦਿਨ ਤੋਂ ਬਾਅਦ ਚੌਥੇ ਕੈਲੰਡਰ ਸਾਲ ਵਿੱਚ ਅਕਤੂਬਰ ਦੇ ਤੀਜੇ ਸੋਮਵਾਰ ਹੋਵੇਗੀ। ਪਤਝੜ ਵਿੱਚ ਇੱਕ ਨਿਰਧਾਰਿਤ ਚੋਣ ਮਿਤੀ ਚੋਣ ਸਮੇਂ ਦੌਰਾਨ ਇੱਕ ਕੁਦਰਤੀ ਆਫਤ ਦੀ ਚੁਣੌਤੀ ਨਾਲ ਨਜਿੱਠਣ ਲਈ ਕੈਬਨਿਟ ਅਧਿਕਾਰੀਆਂ ਦੀ ਸੰਭਾਵਨਾ ਨੂੰ ਘਟਾ ਦੇਵੇਗੀ। ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਵਿੱਚ ਬਸ ਇੰਨਾ ਹੀ। ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਲਬਰਟਾ ਸਰਕਾਰ ਨਗਰਪਾਲਿਕਾਵਾਂ ਲਈ ਰੱਖ ਰਹੀ ਹੈ ਨਵੇਂ ਸਾਧਨਾਂ ਦਾ ਪ੍ਰਸਤਾਵ। ਕਿਫਾਇਤੀ ਤੇ ਪ੍ਰਾਪਤੀਯੋਗ ਰਿਹਾਇਸ਼ਾਂ ਨੂੰ ਕੀਤਾ ਜਾਵੇਗਾ ਤੇਜ਼। ਟੋਰਾਂਟੋ ਪੁਲਿਸ ਨੇ 27 ਸਾਲਾ ਰਾਜਵਿੰਦਰ ਭੰਗੂ ਨੂੰ ਕੀਤਾ ਗ੍ਰਿਫਤਾਰ। ਪੰਜਾਬੀ ਨੌਜਵਾਨ ਤੇ ਲੱਗੇ ਜਿਨਸੀ ਸ਼ੋਸ਼ਣ ਦੇ ਦੋਸ਼। ਭਾਰਤੀ ਮੂਲ ਦੇ 36 ਸਾਲਾ ਅਰਚਿਤ ਗਰੋਵਰ ਨੂੰ ਕੀਤਾ ਗਿਆ ਗ੍ਰਿਫਤਾਰ। ਕੈਨੇਡਾ ਦੀ ਸਭ ਤੋਂ ਵੱਡੀ ਚੋਰੀ ਦੇ ਵਿੱਚ ਸ਼ਾਮਿਲ ਹੋਣ ਦੇ ਲੱਗੇ ਦੋਸ਼। ਵਿਦਿਆਰਥੀਆਂ ਲਈ ਆਉਣ ਵਾਲੇ ਸਮੇਂ 'ਚ ontario ਸਰਕਾਰ ਲਿਆ ਰਹੀ ਹੈ ਕਾਨੂੰਨ। ਵਿਦਿਆਰਥੀਆਂ ਦਾ ਡਾਟਾ ਰੱਖਿਆ ਜਾਵੇਗਾ ਸੁਰੱਖਿਅਤ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।